ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ ਆਂਟੀ ਜੀ ਤੁਹਾਡਾ ਨਾਂ ਕੀ ਹੈ? ਦਲਜੀਤ ਕੌਰ ਗਿੱਲ। ਹਾਂ ਦਲਜੀਤ ਕੌਰ ਗਿੱਲ। ਪੇਪਰ ਆ ਲਓ। ਓਕੇ। ਤੇ ਆਂਟੀ ਜੀ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਹੋਇਆ ਵਿਕਟੋਰੀਆ 1928। ਓਕੇ ਵਿਕਟੋਰੀਆ BC। ਯਾ ਵਿਕਟੋਰੀਆ BC। ਓਕੇ ਓਕੇ। ਸੋ ਤੁਹਾਡੇ ਪੇਰੈਂਟਸ ਦਾ ਜਨਮ ਵੀ ਇੱਥੇ ਹੋਇਆ ਸੀ ਔਰ ਜਾਂ ਉਹ ਇੰਡੀਆ ਤੋਂ ਆਏ ਸੀਗੇ? ਉਹ ਇੰਡੀਆ ਤੋਂ ਆਏ ਸੀ। ਓਕੇ ਸੋ ਤੁਹਾਨੂੰ ਯਾਦ ਹੈ ਜਦੋਂ ਕਦੋਂ ਇੰਡੀਆ ਤੋਂ ਆਏ ਸੀਗੇ ਕਿਸ ਤਰ੍ਹਾਂ ਆਏ ਸੀ ਕੀ ਉਹਨਾਂ ਦੀ ਸਟੋਰੀ ਹੈਗੀ ਹੈ? ਮੇਰੀ ਮਮ ਤੋਂ ਆਈ ਸੀ end of 27। ਓਕੇ। ਪਰ ਮੇਰਾ ਡੈਡ ਖਰਾ ਪਹਿਲਾਂ ਆਇਆ ਸੀ, ਮੈਨੂੰ ਚੇਤਾ ਨਹੀਂਗਾ। ਓਕੇ ਨੋ ਪ੍ਰੋਬਲਮ। ਤੇ ਉਹ ਤੁਹਾਨੂੰ ਪਤਾ ਕਿਹੜੇ ਕਿੱਥੋਂ ਸੀਗੇ ਇੰਡੀਆ ਕਿਹੜੇ ਪਿੰਡ? ਮੇਰਾ ਪਿੰਡ ਹਾਂਜੀ ਜੰਡਿਆਲਾ। ਓਕੇ ਪੰਜਾਬ। ਹਾਂਜੀ ਜੰਡਿਆਲਾ ਮੈਂ ਗਿਆ ਹੋਇਆ ਉੱਥੇ। ਹਾਂਜੀ ਹਾਂਜੀ। ਤੇ ਤੁਹਾਨੂੰ ਕੀ ਕਹਿੰਦੇ ਆ ਸੋ ਬੇਸਿਕਲੀ ਤੁਸੀਂ ਫਰਸਟ ਜਨਰੇਸ਼ਨ ਕੈਨੇਡੀਅਨ ਹੋ? ਹਾਂ। ਓਕੇ। ਤੇ ਤੁਸੀਂ ਫਿਰ ਥੋੜਾ ਜਿਹਾ ਜਦੋਂ ਮੈਨੂੰ ਦੱਸ ਰਹੇ ਸੀਗੇ ਤੁਸੀਂ ਕਾਫੀ ਇਨਵੋਲਵਡ ਸੀਗੇ ਪਲਦੀ ਦੇ ਨਾਲ, ਤੇ ਤੁਸੀਂ ਕੁਝ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਪਲਦੀ ਬਾਰੇ? ਕੀ ਸੀਗਾ ਉਸ ਤਰ੍ਹਾਂ ਸਿਨੈਰੀਓ ਉਸ ਟਾਈਮ ਤੇ ਕੀ ਹੁੰਦਾ ਸੀ, ਥੋੜਾ ਜਿਹਾ ਉਸ ਦੇ ਬਾਰੇ ਦੱਸਿਓ। ਅਸੀਂ ਪਾਲ ਦੀ ਜੋੜ ਮੇਲਾ ਹੁੰਦਾ ਸੀ ਹਰੇਕ ਸਾਲ, ਉਦੋਂ ਜ਼ਰੂਰ ਆਉਂਦੇ ਸੀ। ਇਨ ਬਿਟਵੀਨ ਅਸੀਂ ਕਈ ਵਾਰ ਵਿਜ਼ਿਟ ਕਰਨ ਆਉਂਦੇ ਸੀ ਮੇਰੀ ਫੈਮਿਲੀ ਨੂੰ। ਓਕੇ। ਤੇ ਹੋਰ ਪਹਿਲਾਂ ਕਿ ਹੋਰ ਬਹੁਤ ਆਪਣੀ ਫੈਮਿਲੀ ਬਹੁਤ ਸੀ ਉੱਥੇ। 350 ਸੀ। 300 ਫੈਮਿਲੀ ਸੀ। ਇੰਨੇ ਤਾਂ ਹੋਣੀਆਂ ਹੀ ਆ। 300 ਫੈਮਿਲੀ। ਓਕੇ। ਉੱਥੇ ਮਿਲ ਹੁੰਦੀ ਸੀਗੀ। ਹਾਂਜੀ 100 ਮਿਲ। ਹਾਂ 100 ਮਿਲ। ਤੇ ਉੱਥੇ ਬਹੁਤ ਆਪਣੇ ਬੰਦੇ ਕੰਮ ਕਰਦੇ ਸੀਗੇ। ਇੰਡੀਆ ਵਾਂਗ ਆਪਣੇ ਹੁੰਦਾ ਸੀਗਾ। ਓਕੇ। ਤੇ ਇਹ ਕਿਹੜੇ ਸਾਲ ਦੀ ਗੱਲ ਹੈਗੀ ਹੋਣੀ ਹੈ? ਓ ਮਾਈ ਗॉश 1930s? Okay, no, 40s. 1940s. Okay. Yeah, it'll be the 40s. Well, maybe before, in the 30s, I think. You're right. Because 45 is sort of biaho, I guess. Yeah, that's right. So it would be in the late 30s. Late 30s, okay. So ਤੁਸੀਂ ਕਹਿ ਰਹੇ ਹੋ ਕਿ ਜਿੱਦਾਂ ਤੁਸੀਂ ਰਹਿੰਦੇ ਵਿਕਟੋਰੀਆ ਸੀ ਬਟ ਤੁਸੀਂ ਪਲਦੀ ਜਾਂਦੇ ਰਹਿੰਦੇ ਸੀਗੇ? ਬਹੁਤ ਸਾਰੇ Mr. Mill ਤੇ Mrs. Mill, they were very friendly people. Okay. ਅਸੀਂ in between visit ਕਰਦੇ ਹੁੰਦੇ ਸੀ ਇੱਕ ਦੂਜੇ। ਓਕੇ ਜਿੱਦਾਂ ਫੈਮਿਲੀ ਫਰੈਂਡਸ? Yeah, family friends. ਓਕੇ। ਸੋ ਤੁਸੀਂ ਮਿਸਟਰ ਮੇਓ ਐਂਡ ਮਿਸਿਸ ਮੇਓ ਬਾਰੇ ਕੁਝ ਸਾਨੂੰ ਦੱਸ ਸਕਦੇ ਹੋ? ਕੀ ਤੁਹਾਨੂੰ ਚੇਤਾ ਹੈ ਕੁਝ ਵੀ ਐਨੀਥਿੰਗ? ਉਹਦੀ ਮੰਮੀ ਦਾ ਚੇਤਾ ਤਾਂ ਬਿਸ਼ਨ ਕੌਰ ਦਾ ਚੇਤਾ? ਬਿਸ਼ਨ ਕੌਰ ਸੀਗਾ, ਬਹੁਤ ਚੰਗੀ ਬੰਦਾ ਸੀਗਾ, ਵੈਰੀ ਫ੍ਰੈਂਡਲੀ ਤੇ ਪੈਸੇ ਵਾਲੇ ਸੀਗੇ ਪਰ ਕਦੇ ਸ਼ੋਅ ਨਾ ਸੀ ਕੀਤਾ। ਡਾਊਨ ਟੂ ਅਰਥ। ਤੇ ਗਰੀਬਾਂ ਨੂੰ ਬਹੁਤ ਹੈਲਪ ਕਰਦੇ ਹੁੰਦੇ ਸੀਗੇ। ਤੇ ਉਹ ਵੀ ਵਿਕਟੋਰੀਆ ਬਹੁਤ ਆਉਂਦੇ ਹੁੰਦੇ ਜਾਂਦੇ। ਤੇ ਜੇ ਕੋਈ ਚੀਜ਼ ਉਸ ਟਾਈਮ ਤੇ ਕੋਈ ਚੀਜ਼ ਮੇਰੀ ਮਾਮਾ ਨੂੰ ਚਾਹੀਦੀ ਸੀ, ਮਿਸਿਸ ਮਿਓ ਉਹਨੂੰ ਟਾਉਣ ਨੂੰ ਲੈ ਜਾਂਦੀ ਸੀਗੀ। ਉਹਨੂੰ ਹੈਲਪ ਕਰਦੀ ਸੀ। ਉਹ ਬਹੁਤ ਚੰਗੀ ਸੀਗੀ। ਹੋਰ ਤਾਂ ਮੈਨੂੰ ਪਤਾ ਨਹੀਂ ਕੀ ਕਹਿ ਸਕਦੀ ਉਹਨਾਂ ਬਾਰੇ। ਮੈਂ ਤਾਂ ਵਿਚਾਰੇ ਦੇਖੇ ਹੀ ਨਹੀਂ। ਮੈਂ ਤਾਂ ਜਿੰਦੋ ਦੇਖੀ ਹੈ। ਉਹਨਾਂ ਦੀ ਡਾਟਾ ਦਾ ਨਾਮ ਜਿੰਦੋ ਸੀਗਾ। ਮੈਂ ਤਾਂ ਉਹਨੂੰ ਮਿਲੀ। ਓਕੇ। ਤੇ ਪਾਲ ਦੀ ਜੋੜ ਮੇਲੇ ਤੇ ਬਹੁਤ ਇਕੱਠ ਹੁੰਦਾ ਸੀ। ਵਿਕਟੋਰੀਆ ਇੱਕ ਜੋੜ ਮੇਲਾ ਪਾਲ ਦੀ ਹੁੰਦਾ ਸੀ ਤੇ ਵਿਸਾਖੀ ਆਪਣੇ ਵਿਕਟੋਰੀਆ ਹੁੰਦੀ ਸੀ। ਓਕੇ। ਸੋ ਜੋੜ ਮੇਲੇ ਚ ਹੁੰਦਾ ਕੀ ਸੀ, ਥੋੜਾ ਜਿਹਾ ਉਹਦੇ ਬਾਰੇ ਦੱਸਿਓ। ਜੋੜ ਮੇਲੇ 3 ਦਿਨ ਦਾ ਖੰਡ ਪਾਠ ਹੁੰਦਾ ਸੀ ਪਲਦੀ ਗੁਰਦੁਆਰਾ ਜਿਹੜਾ ਗੁਰਦੁਆਰਾ ਸਾਹਿਬ ਚ। ਓਕੇ। ਪਾਠ 3 ਦਿਨ ਖੰਡ ਪਾਠ ਤੇ ਬਹੁਤ ਰੌਣਕ ਹੁੰਦੀ ਸੀ। ਗੇਮਾਂ ਸਭ ਕੁਝ ਬਹੁਤ 3 ਦਿਨ ਬਹੁਤ ਰੌਣਕ ਰਹਿੰਦੀ ਸੀ। ਗੇਮ ਹੁੰਦੀ ਸੀ ਉੱਥੇ। ਕਿਹੜਾ ਦਿਨ ਮਨਾਉਂਦੇ ਸੀ? July the 1st day, Dominion Day. Dominion Day. Okay. Okay. So ਫਿਰ ਕਾਫੀ ਥਾਂ ਤੋਂ ਲੋਕੀ ਆਂਦੇ ਹੁੰਦੇ ਸੀਗੇ? ਵੈਨਕੂਵਰੋਂ, ਵਿਕਟੋਰੀਆ। ਓਨਲੀ 3 ਸੀਗੇ। ਵਿਕਟੋਰੀਆ ਤੋਂ ਆਉਂਦੇ ਹੁੰਦੇ ਸੀ ਇੱਥੇ। ਵਿਸਾਖੀ ਸੀਗੀ ਵਿਕਟੋਰੀਆ ਤੇ ਜਿਹੜਾ ਬਬਰਜੀਤ ਸੀਗਾ ਵੈਨਕੂਵਰ। ਹਾਂ। ਤੇ ਇੱਥੋਂ ਜਦੋਂ ਆਪਣੇ ਵਿਕਟੋਰੀਆ ਵਿਸਾਖੀ ਹੁੰਦੀ ਸੀ, ਮਿਸਟਰ ਮਿਓ ਬੱਸ ਲੈ ਕੇ ਸਾਰਿਆਂ ਨੂੰ ਜਾਂਦੇ ਸੀ। ਕਾਰਾਂ ਨਾ ਸੀ ਸਾਰਿਆਂ ਦੇ ਕੋਲ ਹੁੰਦੀਆਂ। ਹਾਂਜੀ। ਤੇ ਉਹ ਬੱਸ ਲੈ ਕੇ ਸਾਰਿਆਂ ਨੂੰ ਵਿਕਟੋਰੀਆ ਲਿਜਾਂਦਾ ਹੁੰਦਾ ਸੀ ਵਿਸਾਖੀ। ਤਾਂ ਦੇਖਣ ਵਾਲੀ ਸੀ ਜਿੱਦਾਂ ਆਪਣੇ ਅੰਮ੍ਰਿਤਸਰ ਦੇ ਹਾਂਜੀ। ਹੁਣ ਤਾਂ ਬਹੁਤ ਜਿੱਦਾਂ ਹੁੰਦੀ ਹੈ one day maybe never know. ਹਾਂਜੀ very true, very nice, very good to hear. ਤੇ ਥੋੜਾ ਜਿਹਾ ਮੈਨੂੰ ਇਹ ਦੱਸਿਓ ਕਿ ਜਿੱਦਾਂ ਯੂ ਆਰ ਅ ਪਰਸਨ ਆਫ ਅ ਪੰਜਾਬੀ ਡਿਸੈਂਟ, ਰਾਈਟ? ਸੋ ਹਾਊ ਵਾਜ਼ ਇਟ ਗਰੋਇੰਗ ਇਨ ਵਿਕਟੋਰੀਆ ਐਂਡ ਯੂ ਨੋ ਦ ਆਈਲੈਂਡ ਰੀਜਨ ਐਜ਼ ਅ ਪਰਸਨ ਆਫ ਅ ਪੰਜਾਬੀ ਡਿਸੈਂਟ? ਲਾਈਕ ਕੋਈ ਤੁਹਾਨੂੰ ਦਿੱਕਤਾਂ ਦਾ ਕੁਝ ਸਾਹਮਣਾ ਕਰਨਾ ਪਿਆ ਜਾਂ ਯੂ ਨੋ ਐਨੀਥਿੰਗ ਆਫ ਦੈਟ ਸੌਰਟ? ਤੁਹਾਨੂੰ ਕੋਈ ਗੱਲ ਇਦਾਂ ਤਾਂ ਕਿ ਜਦੋਂ ਤੁਸੀਂ ਉੱਥੇ ਗਰੋ ਅਪ ਹੋਏ ਵਿਕਟੋਰੀਆ? ਬਹੁਤ ਉਹ ਗੋਰੇ ਆਪਣੇ ਲੋਕਾਂ ਲੈ ਕੇ ਨਾ ਸੀਗੇ।
ਨਹੀਂ ਕਰਦੇ ਸੀ ਲਾਈਕ? ਨਹੀਂ ਨੋ ਅੱਛਾ। ਤੇ ਜਦੋਂ ਅਸੀਂ ਸਕੂਲ ਵੀ ਜਾਂਦੀਆਂ ਸੀ ਸਾਨੂੰ ਨਾਂ ਸਾਧਦੇ ਹੁੰਦੇ ਸੀ ਕਿੱਦਾਂ ਕੀ ਜਿੱਦਾਂ ਵੀ ਹਿੰਦੂ ਜਾਂ ਕੁਛ ਏਦਾਂ ਰੇਸ਼ੀਅਲ ਕਮੈਂਟਸ? Yeah. ਹਾਂ ਤੇ ਮੇਰਾ ਬਾਬਾ ਜਦੋਂ ਅਸੀਂ ਸਕੂਲ ਨੂੰ ਜਾਂਦੀਆਂ ਸੀ ਉਹ ਕਲਾਸਰੂਮ 'ਚ ਬਹਿ ਜਾਂਦਾ ਸੀ ਜਾ ਕੇ ਤਾਂ ਜੇ ਕੋਈ ਕੁਝ ਕਹਿੰਦਾ ਸੀ ਫਿਰ ਉਹ ਗੁੱਸੇ ਹੁੰਦਾ ਸੀ ਉਹਨਾਂ ਨੂੰ। ਓ ਓਕੇ। ਤੇ ਪਰ ਉਦੋਂ ਗੋਰੇ ਆਪਣੇ ਲੋਕਾਂ ਨੂੰ ਲੈ ਕੇ ਨਾ ਸੀ। ਹੁਣ ਤਾਂ ਬਹੁਤ ਨੇ ਨਹੀਂ ਉਸ ਟਾਈਮ ਦੀ ਮੈਂ ਪੁੱਛਿਆ ਜਦੋਂ ਤੁਸੀਂ ਗਰੋ ਅਪ ਹੋ ਰਹੇ ਸੀ ਤਾਂ। ਹਾਂਜੀ ਤੇ ਹੁਣ ਤਾਂ ਡਿਫਰੈਂਟ ਆ, ਹੁਣ different। ਉਦੋਂ ਬਹੁਤ ਡਿਫਰੈਂਟ ਸੀ। ਥੋੜਾ ਜਿਹਾ ਹੋਰ ਉਹਦੇ ਬਾਰੇ ਕੁਝ ਦੱਸ ਸਕਦੇ ਹੋ ਤੁਸੀਂ ਸਾਨੂੰ? ਕੁਝ ਵੀ ਯਾਦ ਜਿਹੜਾ ਤੁਹਾਨੂੰ ਹੋਵੇ, ਮੈਂ ਚੇਤਾ ਹੋਵੇ? ਬਹੁਤਾ ਕਦੇ ਟਰੈਵਲ ਨਹੀਂ ਕੀਤਾ ਤਾਂ ਸੋ ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ। ਉੱਥੋਂ ਤੁਸੀਂ ਫਿਰ ਲੇਕ ਆਊਚਨ ਆ ਗਏ ਵਿਆਹ ਤੋਂ ਬਾਅਦ, ਪਹਿਲਾਂ ਵਿਆਹ ਕਰਦਾ ਤਾਂ ਫਿਰ ਲੇਕ ਆਊਚਨ ਆ ਗਏ ਓਕੇ ਤੇ ਫਿਰ ਇੱਥੇ ਤਾਂ ਥੋੜਾ ਕਿਤੇ ਰਹੇ, ਫਿਰ ਅਸੀਂ ਮੁੜ ਕੇ ਵਿਕਟੋਰੀਆ ਚਲੇ ਗਏ। ਓਕੇ। ਫਿਰ 5 ਸਾਲ ਅਸੀਂ ਵਿਕਟੋਰੀਆ ਰਹੇ, ਫਿਰ 1950 ਚ ਅਸੀਂ ਮੁੜ ਕੇ ਲੇਕ ਆਊਚਨ ਆ ਗਏ। ਓਕੇ। ਮੇਰੇ ਹਸਬੰਡ ਟਰੱਕਾਂ ਦਾ ਕੰਮ ਕਰਦਾ ਸੀ। ਓਕੇ। ਇਦਾਂ ਦੱਸੋ। ਚਿਪਰ ਹਾਂਜੀ। ਟਰੱਕਸ। ਓਕੇ। ਤੇ ਯਾਰ ਥੋੜਾ ਜਿਹਾ ਉਹਦੇ ਬਾਰੇ ਵੀ ਸਾਨੂੰ ਦੱਸ ਦਿਓ, ਫਿਰ ਕਿੱਦਾਂ ਸੀਗਾ ਇੱਥੇ? ਮਾਸਟਰ ਜੀ ਲਈ ਟਰੱਕ ਚਲਾਉਂਦੇ ਸੀਗੇ ਇਹਨਾਂ ਤੋਂ ਚਿਪਰ ਟਰੱਕ ਸੀਗੇ। ਉਸ ਤੋਂ ਬਾਅਦ ਫਿਰ ਤੁਸੀਂ ਕਾਰਾਂ ਦੀ ਬਿਜ਼ਨਸ 'ਚ ਗਏ? ਫਿਰ ਚਿਪਰ ਟਰੱਕ ਚਲੇ ਗਏ। ਅੱਛਾ ਉਹ ਫਿਰ ਬਿਜ਼ਨਸ ਵੇਚ ਦਿੱਤੀ, ਫਿਰ ਫਾਈਨੈਂਸ ਬਿਜ਼ਨਸ ਚਲੇ ਗਏ। ਓਕੇ। ਫਿਰ ਉਹ ਵੀ ਚੇਂਜ ਕਰਕੇ ਫਿਰ ਗੈਸ ਸਟੇਸ਼ਨ ਲੈ ਲਿਆ। ਓਕੇ। ਫਿਰ ਗੈਸ ਸਟੇਸ਼ਨ ਸੀ, ਮਕੈਨਿਕ ਸੀ, ਸਭ ਕੁਝ ਸੀਗੇ। ਤਾਂ ਫਿਰ ਐਂਡ ਤੇ ਆ ਕੇ ਜਦੋਂ ਫਿਰ ਕਹਿੰਦਾ ਮੈਂ ਹੁਣ ਨਹੀਂ ਕੁਝ ਕਰਨਾ, ਫਿਰ ਅਸੀਂ ਵੇਚ ਦਿੱਤਾ। ਓਕੇ। ਨਿਆਣਿਆਂ ਨੇ ਲੋਕ ਆਫਟਰ ਨਹੀਂ ਕੀਤਾ, ਕਹਿੰਦੇ ਅਸੀਂ ਵੀ ਆਪਣੀ ਬਿਜ਼ਨਸ। ਓਕੇ। ਇਟ ਵਾਸ ਟੂ ਹਾਰਡ ਫॉर them। ਹਾਂਜੀ ਜੀ ਕੋਈ ਨਹੀਂ। ਤੇ ਹੋਰ ਕੀ ਆਪਾਂ ਸੋ ਜਿੱਦਾਂ ਜਿਹੜੇ ਇੰਡੀਅਨ ਫੈਸਟੀਵਲਸ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਦੱਸਿਆ ਕਿ ਜੋੜ ਮੇਲਾ ਐਂਡ ਵਿਸਾਖੀ ਵਰ ਦ ਟੂ ਫੈਸਟੀਵਲਸ ਆਰ ਸੈਲੀਬ੍ਰੇਟਡ। ਹੋਰ ਵੀ ਕੁਝ ਕਰਦੇ ਹੁੰਦੇ ਸੀ ਜਿੱਦਾਂ ਦੀਵਾਲੀ, ਹੋਲੀ, ਲੋਹੜੀ? ਨਹੀਂ ਇਦਾਂ ਦੇ ਫੈਸਟੀਵਲਸ? ਨਹੀਂ ਉਹ ਲੱਗੇ ਆ। ਅੱਛਾ ਉਸ ਟਾਈਮ ਤੇ ਨਹੀਂ ਕੋਈ ਸੈਲੀਬ੍ਰੇਟ ਕਰਦੇ ਸੀ? ਨਹੀਂ। ਓਕੇ। ਤੇ ਸੋਸ਼ਲ ਲਾਈਫ ਕਿੱਦਾਂ ਹੁੰਦੀ ਸੀ ਲੋਕਾਂ ਦੀ ਉਸ ਟਾਈਮ ਤੇ, ਜਿਹੜੀ ਆਪਾਂ ਪੰਜਾਬੀ ਕਮਿਊਨਿਟੀ ਹੈ? ਆਫਟਰ ਵਰਕ ਸੋਸ਼ਲ ਕਮਿਊਨਿਟੀ? ਸੋਸ਼ਲ ਬਹੁਤੀ ਨਾ ਸੀ ਹੁੰਦੀ ਉਹਨਾਂ ਦਿਨਾਂ 'ਚ Okay. ਜਿੱਦਾਂ ਹੁਣ ਆ। ਹਾਂਜੀ ਉਹ ਉਦਾਂ ਨਾ ਸੀ ਉੱਥੇ ਹੁੰਦੀ। ਉਦੋਂ ਤਾਂ ਆਪ ਬਸ ਘਰੋਂ ਕਰੀ ਆਪਦੇ ਕੰਮ ਕੋ ਕਰਦੀ, ਬੁੜੀਆਂ ਇਕੱਠੀਆਂ ਹੋ ਜਾਂਦੀਆਂ ਜਦੋਂ ਕਿ ਟੈਬ ਟੂ ਹੁੰਦਾ ਜਾਂ ਗੁਰਦੁਆਰੇ। ਹਾਂਜੀ। ਤੇ ਪਰ ਉਹ ਬਹੁਤੀ ਸੋਸ਼ਲ ਲਾਈਫ ਨਾ ਸੀ ਆਪਣੀ ਬੁੜੀਆਂ ਦੀ ਹੁੰਦੀ ਜਿੱਦਾਂ ਹੁਣ ਹੁੰਦੀ ਹੈ। ਓਕੇ। ਸੋ ਸੋਸ਼ਲ ਗੈਟ ਟੂਗੇਦਰਸ ਇੰਨੇ ਨਹੀਂ ਹੁੰਦੇ ਸੀਗੇ? ਓਕੇ। It was a very slow life. A Slow quiet life, life, I should say. Not slow, quiet life. ਆਫਟਰ 70 ਤੋਂ ਬਾਅਦ ਹੋਇਆ 70? ਹਾਂ ਫਿਰ ਕੀ ਹੋ ਗਿਆ? ਕੁਝ ਨਹੀਂ, ਮੇਰੀ ਲੱਤ ਨੂੰ ਪਹਿਲਾਂ ਤਾਂ ਚੁੱਪਚਾਪ ਜਾਈ ਸੁਣਦਾ ਸੀ, ਬੁੜੀਆਂ ਪੁੱਤਾਂ ਰਸ ਕਰਦਾ। ਨਹੀਂ ਇੱਕ ਦੂਜੇ ਦੇ ਘਰ ਤੁਸੀਂ ਚਾਹ ਪੀਣ ਤਾਂ ਜਾਂਦੇ ਸੀ? ਉਹ ਏਦਾਂ ਤਾਂ ਜਾਂਦੀਆਂ ਸੀ। ਹਾਂਜੀ। ਤੂੰ ਮੈਨੂੰ ਚੇਤੇ ਕਰਾਈ ਜਾ। ਤਦੇ ਮੈਂ ਆਈ ਹਾਂ। ਹਾਂਜੀ ਹਾਂਜੀ। ਏਦਾਂ ਤਾਂ ਅਸੀਂ ਬੁੜੀਆਂ ਇਕੱਠੀਆਂ ਹੋ ਕੇ ਕਦੇ ਕਿਸੇ ਦੇ ਘਰ ਚਲੇ ਜਾਣਾ, ਕਦੇ ਕਿਸੇ ਦੇ ਘਰ ਚਾਹ ਪੀ ਕੇ ਰੋਟੀ ਖਾਣ ਵੀ ਚਲੇ ਜਾਣਾ। ਪਰ ਇਹ ਸਾਡੀ ਸੋਸ਼ਲ ਲਾਈਫ ਹੁੰਦੀ ਸੀ। ਓਕੇ। ਹੋਰ ਨਸਬਤ ਹੋਰ ਕੀ? ਹਾਂਜੀ ਹਾਂਜੀ। ਠੀਕ ਹੈ ਜੀ। ਤੇ ਪਲਦੀ ਗੁਰਦੁਆਰੇ ਬਾਰੇ ਤੁਸੀਂ ਕੁਝ ਸਾਨੂੰ ਦੱਸਣਾ ਚਾਹੁੰਦੇ ਹੋ ਜੇ ਤੁਹਾਨੂੰ ਕੁਝ ਯਾਦ ਹੋਵੇ? ਪਾਲਦੀ ਜਦੋਂ ਬਣਿਆ ਇਹ ਪਹਿਲਾਂ ਤਾਂ ਨਹੀਂ, ਇਹ ਪਾਲਦੀ ਵਾਲਾ ਹੀ ਹਿਲ ਕ੍ਰਿਸਟ ਵਾਲਾ ਹੈ? ਨਹੀਂ ਪਾਲਦੀ ਪਹਿਲਾਂ। ਓਕੇ। ਪਾਲਦੀ ਆਈ ਡੋਨਟ ਨੋ ਮੈਂ ਕੀ ਦੱਸ ਸਕਦੀ। ਪਾਲਦੀ ਪਰ ਗੁਰਦੁਆਰੇ ਵਿੱਚ ਚੇਤਾ ਨਹੀਂ ਕਿਹੜੇ ਸਾਲ ਬਣਿਆ ਆ। 1920 something. When was that? Sorry, about 1920 it was built, I think. Yeah, but that's okay. ਆਪਾਂ 1920 ਪਤਾ ਕਹਿ ਦਿੰਦੇ ਹਾਂ। About that. Sorry, no, she got the Yeah. exact. ਕਿਹੜੀ ਤਰੀਕ ਨੂੰ ਬਣਿਆ ਪਾਲਦੀ ਵਾਲਾ ਗੁਰਦੁਆਰਾ? ਮੈਨੂੰ ਡੇਟ ਤਾਂ ਨਹੀਂ ਐਗਜ਼ੈਕਟ ਪਤਾ, ਆਈ ਥਿੰਕ 20, 90 something around there, right? ਉਹ ਜਿਹੜਾ ਹਿਲ ਕ੍ਰਿਸਟ ਵਾਲਾ ਸੀ ਉਹ ਗੁਰਦੁਆਰਾ ਕਿਹੜਾ ਲੇਕ ਆਊਚਨ ਵਾਲਾ? ਨਹੀਂ ਹਿਲ ਕ੍ਰਿਸਟਲ ਗੁਰਦੁਆਰਾ। ਹਿਲ ਕ੍ਰਿਸਟਲ ਗੁਰਦੁਆਰਾ ਫਿਰ ਜੋ ਬੰਦ ਹੋਇਆ ਫਿਰ ਲੇਕ ਆਊਚਨ ਆਇਆ। ਓਕੇ। Yeah. ਮੈਨੂੰ ਇੰਨਾ ਕੁ ਪਤਾ, ਗੱਲ ਕਰਦੇ ਹੁੰਦੇ ਸੀਗੇ। ਓਕੇ। ਤੇ ਆਂਟੀ ਜੀ ਤੁਸੀਂ ਫਿਰ ਇੰਡੀਆ ਵੀ ਵਿਜ਼ਿਟ ਕਰਦੇ ਹੁੰਦੇ ਸੀ? ਹੈ ਇੰਡੀਆ ਵਿਜ਼ਿਟ ਕਰਦੇ ਸੀ ਤੁਸੀਂ? ਤੁਸੀਂ ਇੰਡੀਆ ਨੂੰ 2 ਵਾਰੀ ਗਏ ਹੋ? ਮੈਂ 2 ਵਾਰੀ। ਓਕੇ। ਸੋ ਤੁਹਾਡੀ ਬੇਸਿਕਲੀ ਸਾਰੀ ਫੈਮਿਲੀ ਇੱਥੇ ਹੀ ਸੀਗੀ? ਯਾ ਓਕੇ। ਮੈਂ ਜਦੋਂ ਗਈ ਇੰਡੀਆ ਨੂੰ ਮੈਂ ਆਪਦੇ ਮਾਮੇ ਨੂੰ ਤਾਂ ਆਪਦੇ ਮਾਸੀਆਂ ਨੂੰ ਮਿਲਣ ਗਈ ਸੀ। Okay. ਤੇ ਨਾਲੇ ਫਿਰ ਮਾਈ ਹਸਬੰਡ ਉਹਦੀ ਫੈਮਿਲੀ ਨੂੰ। ਪਰ ਇੱਕ ਵਾਰ ਤਾਂ ਮੈਂ ਆਪਦੇ ਬੜੇ ਮੁੰਡੇ ਲੈ ਕੇ ਗਈ ਸੀਗੀ। ਉਦੋਂ ਤਾਂ ਅਸੀਂ ਗਰੁੱਪ ਜਾ ਚ ਗਈਆਂ ਸੀਗੀਆਂ, ਸਟਾਰਟਡ ਗਰੁੱਪ। ਹਾਂਜੀ। ਨੈਕਸਟ ਟਾਈਮ ਮੈਂ ਤੇ ਮੇਰਾ ਹਸਬੰਡ ਤੇ ਮੇਰਾ ਮੁੰਡਾ ਤੇ ਮੇਰੀ ਭਤੀਜੀ
ਓਕੇ ਫਿਰ ਸੈਕੰਡ ਟਾਈਮ ਅਸੀਂ ਇੱਦਾਂ ਗਏ ਸੀ ਉਦੋਂ ਸort ਟੂਰ ਜਿਹਾ ਕੀਤਾ ਸੀ ਓਕੇ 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 ਜੋ ਪਹਿਲੀ ਵਾਰ ਮੈਂ ਗਈ ਕੱਲੀ ਉਦੋਂ ਬਹੁਤ ਟੂਰ ਨਹੀਂ ਕੀਤਾ ਮੇਰਾ ਸਹੁਰਾ ਲੈ ਕੇ ਨਾ ਸੀ ਮੁੱਤਾ ਸੋ ਉਦੋਂ ਮੈਂ ਪਹਿਲਾਂ ਵਿਜ਼ਿਟ ਹੀ ਸੀ ਉਹਨਾਂ ਨੂੰ ਮਿਲਣ ਜਾਣੇ ਦੀ ਓਕੇ ਓਕੇ ਤੇ ਆਂਟੀ ਜੀ ਥੋੜਾ ਜਿਹਾ ਮੈਨੂੰ ਆ ਵੀ ਦੱਸੋ ਜਿੱਦਾਂ ਤੁਸੀਂ ਇਸ ਵਾਲੇ ਰੀਜਨ 'ਚ ਕਾਫੀ ਸਾਲਾਂ ਤੋਂ ਰਹੇ ਹੋ ਸੋ ਤੁਹਾਨੂੰ ਕੀ ਲੱਗਦਾ ਇੱਥੇ ਕਿਹੜੀ ਮਹੱਤਵਪੂਰਨ ਥਾਵਾਂ ਨੇ which have historical importance ਜਿੱਦਾਂ ਪਲਦੀ ਗੁਰਦੁਆਰਾ is one of them ਉਹਦੇ ਇਲਾਵਾ ਥੋੜਾ ਕੁਝ ਸਾਨੂੰ ਦੱਸਣਾ ਚਾਹੁੰਦੇ ਹੋ ਕਿ ਕਿਹੜੇ ਹੋਰ ਸਥਾਨ ਨੇ ਨਾ ਲੇਕੋਚਾਂ ਤਾਂ ਹੁਣ ਕੋਈ ਹੈ ਨਹੀਂਗਾ ਲੇਕੋਚਾਂ ਕੁਝ ਹੈ ਨਹੀਂਗਾ ਹਾਂ ਪੋਰਟਲਬਰਨ ਨਹੀਂ ਪੋਰਟਲਬਰਨ ਗੁਰਦੁਆਰਾ ਹੈਗਾ ਪੋਰਟਲਬਰਨ ਗੁਰਦੁਆਰਾ ਉਹ ਵੀ ਦੋ ਨੇ ਕਿ ਪੋਰਟਲਬਰਨ ਓਕੇ But they came later on. They built ਪਹਿਲਾਂ ਹੀ ਸੀਗੇ ਹਾਂ first it was built it hadn't see ਉੱਥੇ No, there was hardly anybody there. Yeah. ਤੇ ਹੁਣ ਤਾਂ ਉੱਥੇ ਦੋ ਗੁਰਦੁਆਰੇ ਆ ਯੈਸ ਤੇ ਫਿਰ ਪਾਲਦੀ ਦਾ ਗੁਰਦੁਆਰਾ ਸੀ ਹਿਲਕੁਸ਼ ਦਾ ਗੁਰਦੁਆਰਾ ਮਗਰੋਂ ਬਣਿਆ ਹੈ ਜਦ ਮਿਲ ਚੱਲੀ ਉੱਥੇ ਓਕੇ ਫਿਰ ਮੂਵ ਟੂ ਲੇਕੋਚ ਜਦੋਂ ਫਿਰ ਮਿਲ ਬੰਦ ਹੋ ਗਈ ਤਾਂ ਫਿਰ ਗੁਰਦੁਆਰਾ ਉੱਥੋਂ ਫਿਰ ਉਹ ਗੁਰਦੁਆਰਾ ਲੇਕ ਆਊਟ ਲੈ ਆਉਂਦਾ ਜਿਹੜਾ ਆਪਣੇ ਆਪਾਂ ਜਾਂਦੇ ਹੁੰਦੇ ਸੀ ਹੁਣ ਫਿਰ ਲੇਕੋਚ ਵਾਲਾ ਗੁਰਦੁਆਰਾ ਹੈਗਾ ਗੁਰਦੁਆਰਾ They all built by our people. ਪਰ ਬੰਦੇ ਹੀ ਆ ਸੀ ਜਿੱਦਾਂ ਹੁਣ ਜੂਬੋ ਮਿਲ ਹੁੰਦੀ ਸੀਗੀ ਉੱਥੇ ਬਹੁਤ ਕੰਮ ਕਿੰਨੇ ਬੰਦੇ ਕੰਮ ਕਰਦੇ ਉਹ ਸੀਗੇ ਬਹੁਤ ਸੀ ਉੱਥੇ ਤੱਕ ਓਕੇ ਫਿਰ ਲੇਕੋਚਨ ਬਹੁਤ ਸੀਗੇ Okay. ਫਿਰ ਹੁਣ ਤਾਂ 5-6 ਫੈਮਲੀਆਂ ਨੇ ਹਾਂਜੀ ਸਾਰੇ ਮੂਵ ਹੋ ਗਏ ਮਿਲਾਂ ਬੰਦ ਹੋ ਗਈਆਂ ਤੇ ਗੁਰਦੁਆਰੇ ਵੀ ਬੰਦ ਹੋ ਗਏ ਹਾਂਜੀ ਤੇ ਮੈਂ ਤੁਹਾਨੂੰ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਉਹ ਹੈ ਕਿ ਜਿੱਦਾਂ ਜਿਹੜੀ ਪੰਜਾਬੀ ਕਮਿਊਨਿਟੀ ਸੀਗੀ ਉਹਨਾਂ ਦਾ ਕਿਸ ਤਰ੍ਹਾਂ ਦਾ ਸੀਗਾ ਰਿਲੇਸ਼ਨਸ਼ਿਪ ਵਿਦ ਦ ਐਬੋਰੀਜਨਲ ਪੀਪਲ ਐਂਡ ਦ ਅਦਰ ਕਮਿਊਨਿਟੀਜ਼ ਜਿਹੜੀ ਇੱਥੇ ਸੀਗੀਆਂ ਉਸ ਟਾਈਮ ਤੇ when you were growing up ਮੈਂ ਤੁਹਾਨੂੰ ਅੱਗੇ ਕਿਹਾ ਉਦੋਂ ਗੋਰੇ ਆਪਣੇ ਲੋਕਾਂ ਨੂੰ ਮੁੱਤਾ ਲੈ ਕੇ ਤੇ ਬਹੁਤੇ ਸੋਸ਼ੀਅਲਨੈਸ ਹੁੰਦੇ ਓਕੇ ਤੇ ਜਿਹੜੇ ਐਬੋਰੀਜਨਲਸ ਨੇਗੇ ਫਰਸਟ ਨੇਸ਼ਨ ਪੀਪਲ ਉਹ ਤਾਂ ਥੱਲੇ ਸੀ ਵਿਚਾਰੇ ਉਹ ਵੀ ਨਹੀਂ ਬਹੁਤ ਮਿਕਸ ਅਪ ਹੁੰਦੇ ਓਕੇ ਇਹਨਾਂ ਨੂੰ ਤੁਹਾਨੂੰ ਪਤਾ ਨਹੀਂਗਾ ਫਿਰ ਡੈਡ ਨੂੰ ਤਾਂ ਪਤਾ ਸੀਗਾ ਉਹ ਕਹਿੰਦੇ ਹੁੰਦੇ ਸੀਗੇ ਬਈ ਮਿਕਸ ਤੁਸੀਂ ਸਾਰਿਆਂ ਨਾਲ ਹੁੰਦੇ ਸੀ ਆਪਣੇ ਆਪਾਂ ਨੂੰ ਕਰ ਲਿਆ ਉਹ ਇੰਡੀਅਨ ਨੂੰ ਵੀ ਥੋੜਾ ਜਿਹਾ ਸੀਗੇ ਜਿੱਦਾਂ ਜ਼ਿਆਦਾ ਉਹ ਗੋਰਿਆਂ ਦੇ ਨਾਲ ਉਹ ਗੋਰਿਆਂ ਨਾਲ ਜ਼ਿਆਦਾ ਸੀ ਆਪਣੇ ਲੋਕਾਂ ਨੂੰ ਨਸਿਆ ਓਕੇ ਓਕੇ ਠੀਕ I ਹੈ think you came to the wrong person ਨਹੀਂ ਆਂਟੀ ਜੀ ਨਹੀਂ ਬਿਲਕੁਲ ਵੀ ਨਹੀਂ ਇਦਾਂ ਹੀ ਆ ਹਾਂਜੀ ਉਹਦਾ ਯਾ ਜੋ ਵੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਅਸੀਂ ਤਾਂ ਉਹੀ ਰਿਕਾਰਡ ਕਰ ਰਹੇ ਹਾਂ ਐਦਾਂ ਕੁਝ ਨਹੀਂ ਹੈ ਨਾ ਕਈਆਂ ਦੀ ਲਾਈਫ ਬਹੁਤ ਐਕਸਾਈਟਮੈਂਟ ਹੁੰਦੀ ਬਹੁਤ ਫਿਰਦੇ ਤੁਰਦੇ ਸਭ ਸਾਡੀ ਫੈਮਿਲੀ ਦਾ ਹੈ ਨਾ ਸੀਗੀ I couldn't afford it. ਉਹਨਾਂ ਦਿਨਾਂ ਦੇ ਵਿੱਚ ਸੋ ਕਿਤੇ ਬਹੁਤ ਤਾਂ ਗਏ ਕੋਈ ਨਹੀਂ ਕਿ ਬਸ ਲਾਈਫ ਘਰੇ ਸੀ ਓਕੇ ਤੇ ਤੁਹਾਡੇ ਕੋਲ ਵੀ ਪੁਰਾਣੀ ਤਸਵੀਰਾਂ ਜਾਂ ਕੁਝ ਹੈਗੀਆਂ ਨੇ ਉਸ ਟਾਈਮ ਦੀਆਂ ਪਿਕਚਰਾਂ ਹੈਗੀਆਂ ਮਾਸਟਰ ਜੀ ਦੀਆਂ ਜੀ ਹੁਣ ਪਤਾ ਨਹੀਂ ਕਿੱਥੇ ਆ ਹੁਣ ਮੇਰੇ ਕੋਲ ਸੇ ਮੈਂ ਮੂਵ ਜੋ ਹੋਈਆਂ ਨਿਆਣਿਆਂ ਦੀ ਚੀਜ਼ਾਂ ਇੱਥੇ ਮੈਂ ਬਹੁਤ ਤੱਕ ਲਿਆ ਨਹੀਂ ਸਕੀ ਹਾਂਜੀ ਸੋ ਪੁਰਾਣੀ ਚੀਜ਼ਾਂ ਸਾਰੀਆਂ ਬਾਕਸਾਂ 'ਚ ਪਾ ਕੇ ਕੋਈ ਕਿਸੇ ਘਰ ਪਈਆਂ ਕੋਈ ਨੋ ਪ੍ਰੋਬਲਮ ਤੇ ਜੇ ਤੈਨੂੰ ਪਿਕਚਰਾਂ ਚਾਹੀਦੀਆਂ ਤਾਂ ਫਿਰ ਡੱਕ ਨੂੰ ਫੋਨ ਕਰ ਲਈ ਉਹ ਦੇ ਸਕਦੇ ਉਹਨਾਂ ਮੇਰੇ ਕੇ ਉੱਥੇ ਹੀ ਹੋਣੀ ਸ਼ਹਿਰ ਦੇ ਕਦੇ ਸ਼ਹਿਰ ਨੂੰ ਸਾਰੀ ਜ਼ਿਆਦਾ ਪਤਾ ਹੈ ਜਿੱਦਾਂ ਹੁਣ ਸਾਡੀ ਸੋਨੀਆ ਨੂੰ ਜ਼ਿਆਦਾ ਪਤਾ ਹਾਂਜੀ ਨੋ ਪ੍ਰੋਬਲਮ ਜੀ ਉਹਨਾਂ ਨੂੰ ਮੈਂ ਕਰ ਲੈਂਦਾ ਕੰਟੈਕਟ ਹਾਂਜੀ ਬਟ ਹਾਂਜੀ ਤੇ ਉਹਨੂੰ ਪਤਾ ਹੋ ਤੇ ਕਿੱਥੇ ਬਾਕਸ ਪਿਕਚਰ ਵਾਲੇ ਆ ਓਕੇ ਤੇ ਇਹ ਕੋਈ ਪਿਕਚਰ ਚਾਹੀਦੀ ਹੈਗੀ ਇੱਕ ਪਿਕਚਰ ਉਦੋਂ ਵੀ ਹੈ ਤਾਂ ਸਹੀ ਕਿਤੇ ਪਤਾ ਟੂ ਮਚ ਟਰਬਲ ਨਾਓ ਹੁਣ ਆਪਾਂ ਕਿੱਥਾ ਡਰੋਇੰਗ ਜੇ ਪਿਕਚਰਾਂ ਚਾਹੀਦੀਆਂ ਜਿਹਦੀ ਚਾਹੀਦੀ ਤੇ ਤੁਹਾਨੂੰ ਮੈਨੂੰ ਹੈਲਪ ਕਰ ਦਿਓ ਕਿਸੇ ਦੇ ਦੇਖਣ ਨੂੰ ਫਿਰ ਸੋਨੀਆ ਕੋ ਭੇਜ ਦਵਾਂਗੇ ਓਕੇ ਠੀਕ ਹੈ ਆਪਾਂ ਕਰ ਲੈਂਦੇ ਇੰਟਰਵਿਊ ਤੇ ਬਾਤ ਕਰ ਲੈਂਦੇ ਬਟ ਥੈਂਕ ਯੂ ਸੋ ਮਚ ਆਂਟੀ ਜੀ ਤੁਸੀਂ ਟਾਈਮ ਕੱਢਿਆ ਐਂਡ ਆਪਣੀ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ ਮੈਂ ਬਹੁਤਾ ਕੁਝ ਤਾਂ ਕਹਿ ਰਹੀ ਨਹੀਂ ਆਂਟੀ ਜੀ ਬਿਲਕੁਲ ਜੀ ਥੋੜਾ ਨੋ ਪ੍ਰੋਬਲਮ ਜਿਹੜਾ ਵੀ ਤੁਸੀਂ ਕਿਹਾ ਇਟਸ ਵੈਰੀ ਵੈਲਿਊਬਲ ਫॉर ਆवर ਪ੍ਰੋਜੈਕਟ ਨਹੀਂ ਆਪਾਂ ਦੱਸਦੇ ਤੁਸੀਂ ਗੱਲ ਸੁਣ ਗਾਈਆਂ ਚੋਂਦੇ ਸੀਗੇ ਉੱਥੇ ਰੱਖੀਆਂ ਹੋਈਆਂ ਸੀ ਦੁੱਧ ਇਦਾਂ ਦੀ ਗੱਲ ਦੱਸੋ ਹਾਂਜੀ ਉਹ ਵੀ ਦੱਸ ਦਿਓ ਕਰ ਦਿਓ ਜੀ ਐਡ ਕਰ ਆਲ ਆਫ ਮਾਈ ਲਾਈਫ ਪਹਿਲਾਂ ਮਾਮਾ ਦੇ ਘਰ ਵੀ ਸਾਡੇ ਗਾਈਆਂ ਹੁੰਦੀਆਂ ਸੀਗੀਆਂ ਹਾਂਜੀ ਤੇ ਦੋ ਗਾਈਆਂ ਤੇ ਫਿਰ ਜਿਵੇਂ ਵਿਆਹ ਤੋਂ ਬਾਅਦ ਜਦ ਮੁੜ ਕੇ ਅਸੀਂ ਵਿਕਟੋਰੀਆ ਚਲੇ ਗਏ ਤਾਂ ਉਦੋਂ ਨਹੀਂ ਹੋਈਆਂ ਪਹਿਲਾਂ ਮਾਮਾ ਦੇ ਘਰ ਹੁੰਦੀਆਂ ਸੀ ਫਿਰ ਥੋੜਾ ਜਿਹਾ ਰੱਖੀਆਂ ਸੀ ਗਾਈਆਂ ਮਗਰੋਂ ਫਿਰ ਅਸੀਂ ਲੇਕ ਆਊਟ ਆਏ ਫਿਰ ਉੱਥੇ ਪਰ ਕਿੰਨੇ ਸਾਲ 25 ਸਾਲ ਮੈਨੂੰ ਮੇਰੇ ਤੋਂ ਤੁਸੀਂ ਇੱਥੇ ਸੀ ਜਦੋਂ ਆਏ First you had cow. You had the cow came late 50s, I think. Yeah, in the 50s. ਜਦੋਂ 50s move ਹੋਇਆ ਲੇਕ ਆਊਟ ਉਹ ਮੈਂ ਉੱਥੇ ਗਏ ਫਿਰ 69 ਚ ਅਸੀਂ move ਹੋਇਆ ਉਦੋਂ ਤੱਕ ਮੈਂ ਗਾਈਆਂ ਰਹੀਆਂ ਅੱਛਾ ਵੈਰੀ ਨਾਈਸ ਕਰਦਾ ਤਾਂ ਗਾਈਆਂ ਘਰ ਦਾ ਦੁੱਧ ਘੇ ਸਭ ਕੁਝ
ਘਰੇ ਬਣਾ ਲੈਂਦੇ ਸੀ। ਵੈਰੀ ਨਾਈਸ ਜੀ, ਵੈਰੀ ਨਾਈਸ। ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਥੈਂਕ ਯੂ ਸੋ ਮਚ। ਓਕੇ, ਥੈਂਕ ਯੂ।